हेलो बच्चों, इस एपीसोड विच तुसी मुल घाटे यानी डिप्रीसीएशन ਨੂੰ ਰਿਕਾਰਡ ਕਰਨ ਦੇ ਮੈਥਡ, ਅਸੈਟ ਅਕਾਊਂਟ ਵਿੱਚ ਚਾਰਜਿੰਗ, ਡਿਪਰੀਸੀਏਸ਼ਨ ਦਾ ਪ੍ਰੋਵੀਜ਼ਨ ਕਰਨਾ ਜਾਂ ਐਕਿਊਮੂਲੇਟਿਡ ਡਿਪਰੀਸੀਏਸ਼ਨ ਅਕਾਊਂਟ ਅਤੇ ਅਸੈਟ ਦੇ ਡਿਸਪੋਜ਼ਲ ਦੀ ਟ੍ਰੀਟਮੈਂਟ ਕਰਨਾ ਸਿੱਖੋਗੇ। ਡਿਪਰੀਸੀਏਸ਼ਨ ਨੂੰ ਅਕਾਊਂਟ ਬੁੱਕਸ ਵਿੱਚ ਨਿਮਨ ਦੋ ਵਿਧੀਆਂ ਨਾਲ ਰਿਕਾਰਡ ਕੀਤਾ ਜਾ ਸਕਦਾ ਹੈ। ਜਦੋਂ ਡਿਪਰੀਸੀਏਸ਼ਨ ਨੂੰ ਅਸੈਟ ਅਕਾਊਂਟ ਵਿੱਚ ਚਾਰਜ ਕੀਤਾ ਜਾਂਦਾ ਹੈ, ਇਸ ਦਾ ਅਰਥ ਇਹ ਹੈ ਕਿ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਨਾ ਮੇਨਟੇਨ ਕੀਤੀ ਗਈ ਹੋਵੇ ਜਾਂ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਮੇਨਟੇਨ ਕੀਤੀ ਗਈ ਹੋਵੇ। ਅਸੀਂ ਇਹਨਾਂ ਦੋਨਾਂ ਮੈਥਡਸ ਬਾਰੇ ਵਿਸਤਾਰ ਵਿੱਚ ਆਪਣੀ ਚਰਚਾ ਰਾਹੀਂ ਜਾਣਾਂਗੇ। ਡਿਪਰੀਸੀਏਸ਼ਨ ਨੂੰ ਰਿਕਾਰਡ ਕਰਨ ਦਾ ਪਹਿਲਾ ਮੈਥਡ ਹੈ ਜਦੋਂ ਡਿਪਰੀਸੀਏਸ਼ਨ ਨੂੰ ਅਸੈਟਸ ਅਕਾਊਂਟ ਵਿੱਚ ਚਾਰਜ ਕੀਤਾ ਜਾਏ ਜਾਂ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਮੇਨਟੇਨ ਨਾ ਕੀਤਾ ਗਿਆ ਹੋਵੇ। ਇਸ ਮੈਥਡ ਵਿੱਚ ਅਕਾਊਂਟ ਬੁੱਕਸ ਵਿੱਚ ਜਰਨਲ ਐਂਟਰੀਜ਼ ਨਿਮਨ ਹੁੰਦੀਆਂ ਹਨ। When depreciation is provided on asset, depreciation account debit to particular asset account. ਇਸ ਦੀ ਨਰੇਸ਼ਨ ਹੋਵੇਗੀ being depreciation charged to asset. ਇਸ ਦੀ ਐਂਟਰੀ annual depreciation amount ਨਾਲ ਹੋਏਗੀ। When final accounts are prepared, profit and loss account debit to depreciation account. ਇਸ ਦੀ ਨਰੇਸ਼ਨ ਹੋਏਗੀ being transfer of depreciation to profit and loss account. ਇਹਨਾਂ ਦੋਨਾਂ ਐਂਟਰੀਜ਼ ਨੂੰ ਹਰ ਸਾਲ ਰਿਪੀਟ ਕੀਤਾ ਜਾਂਦਾ ਹੈ ਜਦੋਂ ਤੱਕ ਅਸੈਟਸ ਖਤਮ ਨਾ ਹੋ ਜਾਣ। When asset retires and sold as scrap, cash or bank account debit to particular asset account. ਇਸ ਦੀ ਨਰੇਸ਼ਨ ਹੋਵੇਗੀ being scrap sold for cash. ਇਸ ਦੀ ਐਂਟਰੀ realized amount ਨਾਲ ਕੀਤੀ ਜਾਏਗੀ। When profit is realized on sale of asset, asset account debit to profit and loss account. ਇਸ ਦੀ ਨਰੇਸ਼ਨ ਹੋਵੇਗੀ being profit transferred to profit and loss account. When loss is incurred on sale of asset, profit and loss account debit to asset account. ਇਸ ਦੀ ਨਰੇਸ਼ਨ ਹੋਵੇਗੀ being loss on sale of asset transferred to profit and loss account. आओ इस दी प्रैक्टिस न्यूमेरिकल प्रॉब्लम राਹੀਂ करिए। प्रॉब्लम 1, ਸਿੰਘ ਬ੍ਰਦਰਜ਼ ਨੇ 1 ਜੁਲਾਈ 2006 ਨੂੰ 1,35,000 ਰੁਪੀਸ ਖਰਚ ਕਰ ਇੱਕ ਮਸ਼ੀਨ ਖਰੀਦੀ ਅਤੇ ਉਸ ਦੀ ਇੰਸਟਾਲੇਸ਼ਨ ਲਈ 15,000 ਰੁਪੀਸ ਖਰਚ ਕੀਤੇ। ਫਰਮ ਰਿਡਿਊਸਿੰਗ ਬੈਲੈਂਸ ਮੈਥਡ ਅਨੁਸਾਰ ਇਸ ਤੇ 10% पर एनम ਦੀ ਦਰ ਤੇ ਡਿਪਰੀਸੀਏਸ਼ਨ ਰਾਈਟ ਆਫ ਕਰਦੀ ਹੈ। 3rd ਈਅਰ ਦੇ ਸਟਾਰਟਿੰਗ ਵਿੱਚ ਮਸ਼ੀਨ ਆਬਸੋਲੀਟ ਹੋ ਜਾਂਦੀ ਹੈ ਅਤੇ ਇਸ ਨੂੰ 80,000 ਰੁਪੀਸ ਵਿੱਚ ਵੇਚ ਦਿੱਤਾ ਜਾਂਦਾ ਹੈ। ਅਕਾਊਂਟ ਬੁੱਕਸ ਹਰ ਸਾਲ 31 ਦਸੰਬਰ ਨੂੰ ਕਲੋਜ਼ ਕਰ ਦਿੱਤੀ ਜਾਂਦੀ ਹੈ। ਮਸ਼ੀਨਰੀ ਅਕਾਊਂਟ ਅਤੇ ਡਿਪਰੀਸੀਏਸ਼ਨ ਅਕਾਊਂਟ ਨੂੰ 3 ਸਾਲਾਂ ਲਈ ਸ਼ੋ ਕਰੋ ਜਦੋਂ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਮੇਨਟੇਨ ਨਾ ਕੀਤਾ ਹੋਏ। ਇਸ ਪ੍ਰੋਬਲਮ ਵਿੱਚ ਸਾਨੂੰ 3 ਸਾਲਾਂ ਦਾ ਮਸ਼ੀਨਰੀ ਅਕਾਊਂਟ ਅਤੇ ਡਿਪਰੀਸੀਏਸ਼ਨ ਅਕਾਊਂਟ ਤਿਆਰ ਕਰਨਾ ਹੈ। ਆਓ ਅਸੀਂ ਮਸ਼ੀਨਰੀ ਐਂਡ ਡਿਪਰੀਸੀਏਸ਼ਨ ਅਕਾਊਂਟ ਦੇ ਲੈਜਰ ਫਾਰਮੈਟ ਤਿਆਰ ਕਰੀਏ। ਇਹ ਦੋਨੋਂ ਅਕਾਊਂਟਸ ਸਾਈਮਲਟੇਨੀਅਸਲੀ ਹੀ ਤਿਆਰ ਕੀਤੇ ਜਾਣਗੇ। ਆਓ ਪਹਿਲਾਂ ਅਸੀਂ ਮਸ਼ੀਨਰੀ ਐਕਵਾਇਰਿੰਗ ਕਰਨ ਦੀ ਐਂਟਰੀਜ਼ ਕਰੀਏ। ਸੋਲੂਸ਼ਨ 1, ਇਸ ਦੀ ਐਂਟਰੀ 1 ਜੁਲਾਈ 2006 ਨੂੰ ਮਸ਼ੀਨਰੀ ਅਕਾਊਂਟ ਡੈਬਿਟ ਟੂ ਬੈਂਕ ਅਕਾਊਂਟ 1,35,000 ਅਤੇ ਮਸ਼ੀਨਰੀ ਅਕਾਊਂਟ ਵਿੱਚ ਅਸੀਂ ਲਿਖਾਂਗੇ ਟੂ ਬੈਂਕ ਰੁਪੀਸ 1,35,000। ਇਸੇ ਤਰ੍ਹਾਂ ਮਸ਼ੀਨ ਦੀ ਇੰਸਟਾਲੇਸ਼ਨ ਚਾਰजेस ਲਈ ਅਸੀਂ ਲਿਖਾਂਗੇ ਟੂ ਬੈਂਕ ਅਕਾਊਂਟ
रुपीज़ 15,000। ਇਹ ਦੋਨੋਂ ਐਂਟਰੀਜ਼ ਇੱਕੋ ਤਾਰੀਖ ਵਿੱਚ ਨਾਲ ਹੋਣਗੀਆਂ। ਈਅਰ ਐਂਡ ਤੇ ਡੈਪਰੀਸੀਏਸ਼ਨ ਨੂੰ ਚਾਰਜ ਕੀਤਾ ਜਾਏਗਾ। ਇਸ ਦੀ ਐਂਟਰੀ 31 ਦਸੰਬਰ 2006 ਨੂੰ ਹੋਵੇਗੀ। ਡੈਪਰੀਸੀਏਸ਼ਨ ਅਕਾਊਂਟ ਡੈਬਿਟ ਟੂ ਮਸ਼ੀਨਰੀ ਅਕਾਊਂਟ ਅਤੇ ਮਸ਼ੀਨਰੀ ਅਕਾਊਂਟ ਵਿੱਚ ਲਿਖੋ ਬਾਈ ਡੈਪਰੀਸੀਏਸ਼ਨ ਅਕਾਊਂਟ 7,500 ਅਤੇ ਡੈਪਰੀਸੀਏਸ਼ਨ ਅਕਾਊਂਟ ਵਿੱਚ ਲਿਖੋ ਟੂ ਮਸ਼ੀਨਰੀ ਅਕਾਊਂਟ 7,500। ਇਹ ਦੋਨੋਂ ਐਂਟਰੀਜ਼ ਸੇਮ ਡੇਟ ਤੇ ਨਾਲ ਹੋਣਗੀਆਂ। ਡੈਪਰੀਸੀਏਸ਼ਨ ਅਕਾਊਂਟ ਅਸੈਟ ਦੀ ਟੋਟਲ ਵੈਲਿਊ ਦਾ 10% ਹੋਏਗਾ, ਜਿਸ ਵਿੱਚ ਇੰਸਟਾਲੇਸ਼ਨ ਚਾਰजेस ਵੀ ਸ਼ਾਮਿਲ ਹਨ। ਇੰਸਟਾਲੇਸ਼ਨ ਚਾਰजेस ਨੂੰ ਅਸੈਟ ਦੇ ਕਾਸਟ ਵਿੱਚ ਇਸ ਲਈ ਜੋੜਿਆ ਜਾਂਦਾ ਹੈ ਕਿਉਂਕਿ ਜੇ ਮਸ਼ੀਨਸ ਨੂੰ ਪ੍ਰੋਪਰਲੀ ਇੰਸਟਾਲ ਨਾ ਕੀਤਾ ਜਾਏ ਤੇ ਇਹਨਾਂ ਤੋਂ ਕੋਈ ਕੰਮ ਨਹੀਂ ਕੀਤਾ ਜਾ ਸਕਦਾ ਹੈ। ਅਤੇ ਡੈਪਰੀਸੀਏਸ਼ਨ ਅਮਾਉਂਟ 10% of 1,50,000 6 months ਕਿਉਂਕਿ ਮਸ਼ੀਨ ਨੂੰ 1 ਜੁਲਾਈ 2006 ਨੂੰ ਖਰੀਦਿਆ ਗਿਆ ਸੀ ਅਤੇ ਇਸ ਨੂੰ ਸਾਲ ਵਿੱਚ 6 months ਹੀ ਯੂਜ਼ ਕੀਤਾ ਗਿਆ ਹੈ। ਇਸ ਸਾਲ ਲਈ ਮਸ਼ੀਨ ਤੇ ਡੈਪਰੀਸੀਏਸ਼ਨ ਅਮਾਉਂਟ 7,500 ਰੁਪੀਸ ਬਣਦਾ ਹੈ। ਹੁਣ ਅਸੀਂ ਇਸ ਦੀ ਐਂਟਰੀ ਕਰਕੇ ਅਕਾਊਂਟ ਨੂੰ ਇਸ ਸਾਲ ਲਈ ਕਲੋਜ਼ ਕਰਾਂਗੇ ਕਿਉਂਕਿ ਇਸ ਸਾਲ ਲਈ ਇਸ ਅਕਾਊਂਟ ਵਿੱਚ ਹੋਰ ਕੋਈ ਟ੍ਰਾਂਜੈਕਸ਼ਨ ਨਹੀਂ ਹੋਈ ਹੈ। ਮਸ਼ੀਨਰੀ ਅਕਾਊਂਟ ਵਿੱਚ ਲਿਖੋ 31 ਦਸੰਬਰ ਬਾਈ ਬੈਲੈਂਸ ਕੈਰੀਡ ਡਾਊਨ ਬੈਲੈਂਸਿੰਗ ਫਿਗਰ 1,42,500 ਨੂੰ ਇੱਥੇ ਲਿਖ ਕੇ ਅਕਾਊਂਟ ਦੇ ਦੋਨੋਂ ਸਾਈਡਸ ਦਾ ਟੋਟਲ ਕਰਾਂਗੇ ਜੋ ਕਿ 1,50,000 ਰੁਪੀਸ ਹੋਏਗਾ। ਇਸ ਅਮਾਉਂਟ ਨੂੰ ਪ੍ਰੋਫਿਟ ਐਂਡ ਲਾਸ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਡੈਪਰੀਸੀਏਸ਼ਨ ਅਕਾਊਂਟ ਨੂੰ ਕਲੋਜ਼ ਕੀਤਾ ਜਾਏਗਾ। ਲਿਖੋ 31 ਦਸੰਬਰ 2006 ਬਾਈ ਪ੍ਰੋਫਿਟ ਐਂਡ ਲਾਸ ਅਕਾਊਂਟ ਰੁਪੀਸ 7,500। ਇਸ ਨੂੰ ਅਮਾਉਂਟ ਟੋਟਲਸ ਹੇਠ ਡਬਲ ਲਾਈਨਸ ਪਾ ਕੇ ਕਲੋਜ਼ ਕਰੋ। 2007 ਵਿੱਚ ਮਸ਼ੀਨਰੀ ਅਕਾਊਂਟ ਵਿੱਚ ਅਸੀਂ ਲਿਖਾਂਗੇ ਟੂ ਬੈਲੈਂਸ ਬ੍ਰੌਟ ਡਾਊਨ ਮਸ਼ੀਨ ਦੇ ਪਿਛਲੇ ਸਾਲ ਦੇ ਅਮਾਉਂਟ ਨੂੰ ਬ੍ਰੌਟ ਫਾਰਵਰਡ ਨੂੰ ਸ਼ੋ ਕਰਨ ਲਈ ਦੁਬਾਰਾ ਇਸ ਸਾਲ ਦੀ ਡੈਪਰੀਸੀਏਸ਼ਨ ਦੀ ਐਂਟਰੀ ਕਰਾਂਗੇ। ਅਸੀਂ ਲਿਖਾਂਗੇ 31 ਦਸੰਬਰ ਬਾਈ ਡੈਪਰੀਸੀਏਸ਼ਨ ਅਤੇ ਡੈਪਰੀਸੀਏਸ਼ਨ ਦਾ ਅਮਾਉਂਟ ਰਿਡਿਊਸਡ ਬੈਲੈਂਸ ਮੈਥਡ ਅਨੁਸਾਰ 10% ਹੋਏਗਾ ਜੋ ਕਿ 10% of 1,42,500 for full year ਇਹ 14,250 ਦੇ ਬਰਾਬਰ ਹੈ। ਡੈਪਰੀਸੀਏਸ਼ਨ ਅਕਾਊਂਟ ਵਿੱਚ ਇਸ ਸਾਲ ਦੀ ਐਂਟਰੀ ਹੋਏਗੀ 31 ਦਸੰਬਰ 2007 ਲਈ ਟੂ ਮਸ਼ੀਨਰੀ ਅਕਾਊਂਟ 14,250। ਇਹਨਾਂ ਅਕਾਊਂਟਸ ਨੂੰ ਕਲੋਜ਼ ਕਰਨ ਲਈ ਅਸੀਂ ਮਸ਼ੀਨਰੀ ਅਕਾਊਂਟ ਵਿੱਚ ਲਿਖਾਂਗੇ ਬਾਈ ਬੈਲੈਂਸ ਕੈਰੀਡ ਡਾਊਨ 1,28,250 ਜੋ ਅਕਾਊਂਟ ਦੇ ਦੋਨੋਂ ਸਾਈਡਸ ਨੂੰ ਇਕੁਅਲ ਕਰਨ ਲਈ ਬੈਲੈਂਸਿੰਗ ਫਿਗਰ ਹੈ। ਦੋਨੋਂ ਸਾਈਡਸ ਦਾ ਟੋਟਲ 1,42,500 ਕਰੋ ਅਤੇ ਟੋਟਲਸ ਦੇ ਹੇਠ ਡਬਲ ਲਾਈਨਸ ਪਾ ਕੇ ਕਲੋਜ਼ ਕਰੋ। ਡੈਪਰੀਸੀਏਸ਼ਨ ਅਕਾਊਂਟ ਕਲੋਜ਼ ਕਰਨ ਲਈ ਲਿਖਾਂਗੇ 31 ਦਸੰਬਰ 2007 ਬਾਈ ਪ੍ਰੋਫਿਟ ਐਂਡ ਲਾਸ ਅਕਾਊਂਟ ਰੁਪੀਸ 14,250। 2008 ਵਿੱਚ ਮਸ਼ੀਨਰੀ ਅਕਾਊਂਟ ਟੂ ਬੈਲੈਂਸ ਬ੍ਰੌਟ ਡਾਊਨ ਰੁਪੀਸ 1,28,250। ਗਿਵਨ ਇਨਫੋਰਮੇਸ਼ਨ ਦੇ ਅਨੁਸਾਰ ਇਸ ਸਾਲ ਦੇ ਸਟਾਰਟਿੰਗ ਵਿੱਚ ਮਸ਼ੀਨਰੀ ਵੇਚ ਦਿੱਤੀ ਗਈ ਹੈ ਜਿਸ ਦੀ ਐਂਟਰੀ ਬੈਂਕ ਅਕਾਊਂਟ ਡੈਬਿਟ ਟੂ ਮਸ਼ੀਨਰੀ ਅਕਾਊਂਟ ਕੀਤੀ ਜਾਏਗੀ। 1 ਜਨਵਰੀ ਨੂੰ ਮਸ਼ੀਨਰੀ ਅਕਾਊਂਟ ਵਿੱਚ ਬਾਈ ਬੈਂਕ ਅਕਾਊਂਟ 80,000 ਰੁਪੀਸ ਕਿਉਂਕਿ ਮਸ਼ੀਨਰੀ 80,000 ਰੁਪੀਸ ਦੀ ਵਿਕੀ ਸੀ। ਇਸ ਅਕਾਊਂਟ ਨੂੰ ਬੈਲੈਂਸ ਕਰਨ ਲਈ ਮਸ਼ੀਨਰੀ ਦੀ ਸੇਲ ਤੇ ਹੋਏ ਲਾਸ ਦੇ ਅਮਾਉਂਟ ਨੂੰ ਪ੍ਰੋਫਿਟ ਐਂਡ ਲਾਸ ਅਕਾਊਂਟ ਵਿੱਚ ਸੇਲ ਵਾਲੀ ਡੇਟ ਯਾਨੀ
1 ਜਨਵਰੀ ਨੂੰ ਹੀ ਟ੍ਰਾਂਸਫਰ ਕਰ ਦਿੱਤੀ ਜਾਏਗੀ। ਐਂਟਰੀ ਹੋਏਗੀ ਬਾय प्रॉफिट एंड लॉस अकाउंट ₹48,250। 2008 ਲਈ ਮਸ਼ੀਨਰੀ ਅਕਾਊਂਟ ਨੂੰ ਕੰਪਲੀਟ ਕਰਨ ਲਈ ਟੋਟਲਸ ਹੇਠ ਡਬਲ ਲਾਈਨਸ ਪਾਈਆਂ ਜਾਣਗੀਆਂ। 2008 ਵਿੱਚ ਡਿਪਰੀਸੀਏਸ਼ਨ ਅਕਾਊਂਟ ਵਿੱਚ ਕੋਈ ਐਂਟਰੀ ਨਹੀਂ ਹੋਏਗੀ ਕਿਉਂਕਿ ਮਸ਼ੀਨਰੀ ਨੂੰ 1 ਜਨਵਰੀ ਨੂੰ ਹੀ ਵੇਚ ਦਿੱਤਾ ਗਿਆ ਸੀ ਅਤੇ ਇਸ ਦਾ ਯੂਜ਼ ਇਸ ਸਾਲ ਨਹੀਂ ਹੋਇਆ ਹੈ। ਡਿਪਰੀਸੀਏਸ਼ਨ ਨੂੰ ਰਿਕਾਰਡ ਕਰਨ ਦਾ ਦੂਸਰਾ ਮੈਥਡ ਹੈ ਜਦੋਂ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਨੂੰ ਮੇਨਟੇਨ ਕੀਤਾ ਗਿਆ ਹੋਵੇ। ਜਦੋਂ ਕਿਸੇ ਐਂਟਰਪ੍ਰਾਈਜ਼ ਦੁਆਰਾ ਇਹ ਡਿਸਾਈਡ ਕੀਤਾ ਜਾਂਦਾ ਹੈ ਕਿ ਫਿਕਸਡ ਅਸੈਟਸ ਨੂੰ ਉਸ ਦੀ ਓਰੀਜਨਲ ਕਾਸਟ ਤੇ ਹੀ ਰੱਖਿਆ ਜਾਏਗਾ ਤਾਂ ਅਸੈਟਸ ਅਕਾਊਂਟ ਵਿੱਚ ਐਨੂਅਲ ਡਿਪਰੀਸੀਏਸ਼ਨ ਨੂੰ ਕ੍ਰੈਡਿਟ ਨਹੀਂ ਕੀਤਾ ਜਾਂਦਾ ਹੈ। ਅਸੈਟਸ ਅਕਾਊਂਟ ਨੂੰ ਹਰ ਸਾਲ ਓਰੀਜਨਲ ਕਾਸਟ ਨਾਲ ਹੀ ਨੈਕਸਟ ਈਅਰ ਲਈ ਕੈਰੀ ਫਾਰਵਰਡ ਕੀਤਾ ਜਾਂਦਾ ਹੈ। ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਕ੍ਰੀਏਟ ਕਰਕੇ ਹਰ ਸਾਲ ਡਿਪਰੀਸੀਏਸ਼ਨ ਦਾ ਅਮਾਉਂਟ ਇਸ ਵਿੱਚ ਜੋੜ ਦਿੱਤਾ ਜਾਂਦਾ ਹੈ ਅਤੇ ਨੈਕਸਟ ਈਅਰ ਵਿੱਚ ਵੀ ਇਸ ਐਕਿਊਮੂਲੇਟਿਡ ਫਿਗਰ ਨੂੰ ਹੀ ਲਿੱਤਾ ਜਾਂਦਾ ਹੈ। ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਨਾਲ ਕ੍ਰੈਡਿਟ ਬੈਲੈਂਸ ਹੁੰਦਾ ਹੈ ਜਿਸ ਨੂੰ ਅਸੈਟਸ ਦੀ ਓਰੀਜਨਲ ਕਾਸਟ ਵਿੱਚੋਂ ਡਿਡਕਟ ਕਰਕੇ ਬੈਲੈਂਸ ਸ਼ੀਟ ਵਿੱਚ ਓਰੀਜਨਲ ਕਾਸਟ ਤੇ ਸ਼ੋ ਕੀਤਾ ਜਾਂਦਾ ਹੈ। ਅਕਾਊਂਟਿੰਗ ਬੁੱਕਸ ਵਿੱਚ ਜਰਨਲ ਐਂਟਰੀਜ਼ ਲਈ ਕੁਝ ਮੈਥਡਸ ਹਨ। When depreciation is provided, depreciation account debit to provision for depreciation account। ਇਸ ਦੀ ਨਰੇਸ਼ਨ ਹੋਵੇਗੀ being depreciation provision created for the year। When depreciation is transferred to profit and loss account at the end of the year, profit and loss account debit to depreciation account। is the narration होएगी being depreciation account closed। When asset is disposed of or the life of asset expires, provision for depreciation account debit to asset account। is the narration होएगी being asset account transferred। If profit on asset disposed of, asset account debit to profit and loss account। is the narration होवेगी being profit realized on sale of asset। If loss on sale of asset disposed of, profit and loss account debit to asset account। is the narration होवेगी being loss incurred on sale of asset। आओ इस मैथड ਦੀ ਪ੍ਰੈਕਟਿਸ ਇੱਕ ਨਿਊਮੈਰੀਕਲ ਪ੍ਰੋਬਲਮ ਰਾਹੀਂ ਕਰਾਈਏ। ਪ੍ਰੋਬਲਮ 2। ਇੱਕ ਕੰਪਨੀ ਨੇ 1 ਜਨਵਰੀ 2006 ਨੂੰ 20,000 ਰੁਪੀਸ ਖਰਚ ਕਰ ਇੱਕ ਮਸ਼ੀਨ ਖਰੀਦੀ। ਕੰਪਨੀ ਇਸ ਤੇ 10% ਪਰ ਐਨਮ ਤੇ ਡਿਪਰੀਸੀਏਸ਼ਨ ਡਿਸਾਈਡ ਕਰਦੀ ਹੈ। 1 ਜੁਲਾਈ 2008 ਨੂੰ ਮਸ਼ੀਨ ਨੂੰ 12,000 ਰੁਪੀਸ ਵਿੱਚ ਵੇਚਿਆ ਗਿਆ। ਮਸ਼ੀਨਰੀ ਅਕਾਊਂਟ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਡਿਪਰੀਸੀਏਸ਼ਨ ਅਕਾਊਂਟ ਬਣਾਓ ਇਹ ਮੰਨ ਕੇ ਕਿ ਅਕਾਊਂਟਿੰਗ ਬੁੱਕਸ ਨੂੰ ਹਰ ਸਾਲ 31 ਦਸੰਬਰ ਨੂੰ ਕਲੋਜ਼ ਕਰ ਦਿੱਤਾ ਜਾਂਦਾ ਹੈ। ਮਸ਼ੀਨਰੀ ਅਕਾਊਂਟ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਅਤੇ ਡਿਪਰੀਸੀਏਸ਼ਨ ਅਕਾਊਂਟ ਦਾ ਫਾਰਮੈਟ ਤਿਆਰ ਕਰਨ ਤੋਂ ਬਾਅਦ ਆਓ ਅਸੀਂ ਮਸ਼ੀਨਰੀ ਅਕਾਊਂਟ ਤੇ ਸ਼ੁਰੂਆਤ ਕਰੀਏ। ਸੋਲੂਸ਼ਨ 2। ਮਸ਼ੀਨਰੀ ਅਕਾਊਂਟ ਵਿੱਚ ਮਸ਼ੀਨਰੀ ਦੀ ਖਰੀਦ ਲਈ ਅਸੀਂ ਲਿਖਾਂਗੇ 1 ਜਨਵਰੀ 2006 to bank account ₹20,000। 31 ਦਸੰਬਰ ਨੂੰ ਡਿਪਰੀਸੀਏਸ਼ਨ ਲਈ ਅਸੀਂ 2 ਐਂਟਰੀਜ਼ ਕਰਾਂਗੇ ਜਿਸ ਵਿੱਚ ਅਸੀਂ ਲਿਖਾਂਗੇ ਡਿਪਰੀਸੀਏਸ਼ਨ ਅਕਾਊਂਟ ਡੈਬਿਟ ਟੂ ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ। ਅਤੇ ਜਦੋਂ ਸਾਲ ਦੇ ਆਖਿਰ ਵਿੱਚ ਡਿਪਰੀਸੀਏਸ਼ਨ ਨੂੰ ਪ੍ਰੋਫਿਟ ਐਂਡ ਲਾਸ ਅਕਾਊਂਟ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ ਤਾਂ ਅਸੀਂ ਲਿਖਾਂਗੇ ਪ੍ਰੋਫਿਟ ਐਂਡ ਲਾਸ ਅਕਾਊਂਟ ਡੈਬਿਟ ਟੂ ਡਿਪਰੀਸੀਏਸ਼ਨ ਅਕਾਊਂਟ। ਪ੍ਰੋਵੀਜ਼ਨ ਫॉर ਡਿਪਰੀਸੀਏਸ਼ਨ ਅਕਾਊਂਟ ਵਿੱਚ ਅਸੀਂ ਲਿਖਾਂਗੇ 31 ਦਸੰਬਰ 2006 ਨੂੰ ਬਾਈ ਡਿਪਰੀਸੀਏਸ਼ਨ ਅਕਾਊਂਟ ₹2,000 that is 10% of 20,000।
ਇसी ਤਰ੍ਹਾਂ 31 ਦਸੰਬਰ 2006 ਨੂੰ ਡੈਪਰੀਸੀਏਸ਼ਨ ਦੇ ਕਾਊਂਟਰ ਪੋਸਟਡ ਵਿੱਚ ਐਂਟਰੀ ਕੀਤੀ ਜਾਏਗੀ to provision for depreciation account rupees 2000। ਆਓ ਹੁਣ ਅਸੀਂ 2006 ਦੇ ਇਹਨਾਂ ਸਾਰੇ ਅਕਾਊਂਟਸ ਨੂੰ ਕਲੋਜ਼ ਕਰਦੇ ਹਾਂ। ਮਸ਼ੀਨਰੀ ਅਕਾਊਂਟ ਵਿੱਚ ਅਸੀਂ ਲਿਖਾਂਗੇ 31 ਦਸੰਬਰ 2006 ਨੂੰ by balance carried down rupees 20,000। Provision for depreciation account ਵਿੱਚ 31 ਦਸੰਬਰ 2006 ਨੂੰ ਅਸੀਂ ਲਿਖਾਂਗੇ to balance carried down rupees 2000। Depreciation account ਵਿੱਚ 31 ਦਸੰਬਰ 2006 ਨੂੰ by profit and loss account rupees 2000। ਹੁਣ ਸਾਨੂੰ 2007 ਦੇ ਅਕਾਊਂਟ ਲਿਖਣੇ ਹਨ। ਇਸ ਸਾਲ ਵਿੱਚ ਕੋਈ ਵੀ ਨਵੀਂ ਟ੍ਰਾਂਜੈਕਸ਼ਨ ਨਹੀਂ ਹੈ, ਇਸ ਲਈ ਅਸੀਂ ਕੇਵਲ ਡੈਪਰੀਸੀਏਸ਼ਨ ਦੇ ਅਮਾਉਂਟ ਦੀ ਐਂਟਰੀ ਦਰਸਾਵਾਂਗੇ। ਮਸ਼ੀਨਰੀ ਅਕਾਊਂਟ ਵਿੱਚ ਕੇਵਲ ਓਪਨਿੰਗ ਅਤੇ ਕਲੋਜ਼ਿੰਗ ਬੈਲੈਂਸ ਹੋਏਗਾ। 1 ਜਨਵਰੀ 2007 ਨੂੰ to balance brought down 20,000 ਅਤੇ 31 ਦਸੰਬਰ 2007 ਨੂੰ ਅਕਾਊਂਟ ਕਲੋਜ਼ ਕਰਨ ਵੇਲੇ by balance carried down 20,000 for closing this account। Provision for depreciation account ਲਈ 1 ਜਨਵਰੀ 2007 ਨੂੰ by balance brought down rupees 2000। 31 ਦਸੰਬਰ ਨੂੰ by depreciation account rupees 2000, that is 10% of 20,000। Depreciation account ਵਿੱਚ 31 ਦਸੰਬਰ 2007 ਨੂੰ to provision for depreciation account rupees 2000। Depreciation account ਨੂੰ ਕਲੋਜ਼ ਕਰਨ ਲਈ ਅਸੀਂ ਲਿਖਾਂਗੇ 31 ਦਸੰਬਰ ਨੂੰ by profit and loss account rupees 2000। Provision for depreciation account ਨੂੰ ਕਲੋਜ਼ ਕਰਨ ਲਈ 31 ਦਸੰਬਰ ਨੂੰ to balance carried down rupees 4,000। ਹੁਣ 2008 ਵਿੱਚ 1 ਜੁਲਾਈ ਨੂੰ ਮਸ਼ੀਨ ਵੇਚ ਦਿੱਤੀ ਗਈ, ਇਸ ਲਈ ਡੈਪਰੀਸੀਏਸ਼ਨ 6 ਮੰਥਸ ਲਈ ਹੋਇਆ, ਜੋ ਕਿ ਜਨਵਰੀ ਤੋਂ ਲੈ ਕੇ 30 ਜੂਨ ਤੱਕ ਹੈ। ਡੈਪਰੀਸੀਏਸ਼ਨ ਅਕਾਊਂਟ ਵਿੱਚ 1 ਜੁਲਾਈ 2008 ਨੂੰ ਅਸੀਂ ਲਿਖਾਂਗੇ to provision for depreciation account rupees 1,000, that is 10% of 20,000 for 6 months। Provision for depreciation account ਲਈ ਪਹਿਲਾਂ ਅਸੀਂ ਲਿਖਾਂਗੇ 2008 January 1st by balance brought down rupees 4,000, July 1st by depreciation account rupees 1,000। ਹੁਣ ਕਿਉਂਕਿ ਮਸ਼ੀਨਰੀ ਵਿਕ ਚੁੱਕੀ ਹੈ, ਇਸ ਲਈ ਅਸੀਂ ਐਂਟਾਇਰ ਬੈਲੈਂਸ ਨੂੰ ਮਸ਼ੀਨਰੀ ਅਕਾਊਂਟ ਵਿੱਚ ਟ੍ਰਾਂਸਫਰ ਕਰਾਂਗੇ ਅਤੇ ਇਸ ਲਈ ਐਂਟਰੀ ਹੋਵੇਗੀ ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਡੈਬਿਟ ਟੂ ਮਸ਼ੀਨਰੀ ਅਕਾਊਂਟ। ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਲਈ ਅਸੀਂ ਲਿਖਾਂਗੇ 2008 July 1st to machinery account rupees 5,000। ਅਤੇ ਮਸ਼ੀਨਰੀ ਅਕਾਊਂਟ ਦੀ ਕਾਊਂਟਰ ਐਂਟਰੀ ਲਈ 2008 July 1st by provision for depreciation account rupees 5,000। ਇਸ ਤਰ੍ਹਾਂ ਮਸ਼ੀਨਰੀ ਅਕਾਊਂਟ ਵਿੱਚ ਸੇਲ ਦੀ ਐਂਟਰੀ ਜੋ ਕਿ July 1st on the credit side by bank rupees 12,000। ਮਸ਼ੀਨਰੀ ਅਕਾਊਂਟ ਵਿੱਚ ਕੋਈ ਵੀ ਬੈਲੈਂਸ ਨਹੀਂ ਰਿਹਾ, ਪਰ ਮਸ਼ੀਨਰੀ ਦੀ ਸੇਲ ਤੇ ਲਾਸ ਜਿਸ ਨੂੰ ਪ੍ਰੋਫਿਟ ਐਂਡ ਲਾਸ ਅਕਾਊਂਟ ਵਿੱਚ ਸ਼ੋ ਕੀਤਾ ਜਾਏਗਾ, ਇਸ ਦੀ ਐਂਟਰੀ ਹੋਵੇਗੀ ਪ੍ਰੋਫਿਟ ਐਂਡ ਲਾਸ ਅਕਾਊਂਟ ਡੈਬਿਟ ਟੂ ਮਸ਼ੀਨਰੀ ਅਕਾਊਂਟ। ਮਸ਼ੀਨਰੀ ਅਕਾਊਂਟ ਵਿੱਚ ਅਸੀਂ ਲਿਖਾਂਗੇ July 1st
by profit and loss account rupees 3000 which is the balancing figure. इस तरीके नाल मशीनरी अकाउंट क्लोज किया जाएगा। हुण सानू डिप्रीसीएशन अकाउंट नू प्रॉफिट एंड लॉस अकाउंट विच ट्रांसफर करके क्लोज करना है। डिप्रीसीएशन अकाउंट विच असी लिखांगे 2008 जुलाई 1st बाय प्रॉफिट एंड लॉस अकाउंट रुपीस 1000। ट्रीटमेंट ऑफ डिस्पोजल ऑफ असेट। ਜਦੋਂ किसी ਅਸੈਟ ਨੂੰ ਵੇਚਿਆ ਜਾਂਦਾ ਹੈ ਤਾਂ ਇੱਕ ਅਲੱਗ ਅਕਾਊਂਟ ਅਸੈਟ ਡਿਸਪੋਜ਼ਲ ਅਕਾਊਂਟ ਬਣਾਇਆ ਜਾ ਸਕਦਾ ਹੈ ਜਿਹਦੇ ਵਿੱਚ ਸੋਲਡ ਅਸੈਟਸ ਦਾ ਬੰਦੋਬਸਤ ਹੋਏ। ਵੇਚੀ ਜਾ ਰਹੀ ਅਸੈਟ ਦੀ ਵੈਲਿਊ ਇਸ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਇਸ ਦੀ ਅਕਾਊਂਟਿੰਗ ਟ੍ਰੀਟਮੈਂਟ ਇਸ ਤਰ੍ਹਾਂ ਹੈ। ट्रांसफर ऑफ कॉस्ट ऑफ द असेट सोल्ड इस दी एंट्री है असेट डिस्पोजल अकाउंट डेबिट टू असेट अकाउंट। इस दी नरेशन होवेगी बीइंग ट्रांसफर ऑफ द ओरिजिनल कॉस्ट ऑफ असेट टू असेट्स डिस्पोजल अकाउंट। द accumulated depreciation on this asset from the date of purchase to the date of sale must be transferred from provision for depreciation account to the asset disposal account। इस दी एंट्री है provision for depreciation account debit to asset disposal account। इस दी नरेशन होएगी being transfer of total depreciation to asset disposal account for the amount received from the sale of asset। इस दी एंट्री है bank account debit to asset disposal account। इस दी नरेशन होएगी being amount received from sale of assets। If there is profit on the sale of asset, is the entry है asset disposal account debit to profit and loss account। is the narration होवेगी being profit on sale of asset। If there is a loss on sale of asset, is the entry है profit and loss account debit to asset disposal account। is the narration होवेगी being loss on sale of asset। ਦਿੱਤੀ ਗਈ ਜਾਣਕਾਰੀ ਦੇ ਆਧਾਰ ਤੇ ਆਓ ਇੱਕ ਸਮੱਸਿਆ ਦਾ ਹੱਲ ਕਰੀਏ। ਪ੍ਰੋਬਲਮ 3 1 ਜਨਵਰੀ 2009 ਨੂੰ ਇੱਕ ਮਰਚੈਂਟ ਦੇ ਅਕਾਊਂਟਸ ਇਹ ਬੈਲੈਂਸ ਦਰਸਾਉਂਦੇ ਹਨ ਮਸ਼ੀਨਰੀ ਅਕਾਊਂਟ रुपीस 60,000, provision for depreciation account rupees 36,000। 1 जनवरी 2009 ਨੂੰ ਉਹ ਮਰਚੈਂਟ ਮਸ਼ੀਨਸ ਨੂੰ 8,400 ਰੁਪੀਸ ਵਿੱਚ ਵੇਚਣ ਦਾ ਫੈਸਲਾ ਕਰਦਾ ਹੈ ਜਿਸ ਨੂੰ ਉਸਨੇ 1 ਜਨਵਰੀ 2005 ਵਿੱਚ 16,000 ਰੁਪੀਸ ਵਿੱਚ ਖਰੀਦਿਆ ਗਿਆ ਸੀ। ਤੁਹਾਨੂੰ ਮਸ਼ੀਨਰੀ ਅਕਾਊਂਟ, ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਅਤੇ ਮਸ਼ੀਨਰੀ ਡਿਸਪੋਜ਼ਲ ਅਕਾਊਂਟ ਨੂੰ 10% ਡੈਪਰੀਸੀਏਸ਼ਨ ਮੰਨ ਕੇ ਸਟ੍ਰੇਟ ਲਾਈਨ ਮੈਥਡ ਦੁਆਰਾ ਤਿਆਰ ਕਰਨਾ ਹੈ। ਇਸ ਪ੍ਰੋਬਲਮ ਵਿੱਚ ਸਭ ਤੋਂ ਪਹਿਲਾਂ ਤਿੰਨੋਂ ਅਕਾਊਂਟਸ ਓਪਨ ਕਰਕੇ ਉਹਨਾਂ ਦੇ ਓਪਨਿੰਗ ਬੈਲੈਂਸ ਦਰਸਾਓ। ਸੋਲੂਸ਼ਨ 3 ਮਸ਼ੀਨਰੀ ਅਕਾਊਂਟ ਵਿੱਚ ਅਸੀਂ ਲਿਖਾਂਗੇ 2009 January 1st to balance brought down rupees 60,000, provision for depreciation account which 2009 January 1st by balance brought down rupees 36,000। ਪਹਿਲਾਂ ਅਸੀਂ ਵੇਚੀ ਜਾਣ ਵਾਲੀ ਅਸੈਟ ਨੂੰ ਮਸ਼ੀਨਰੀ ਡਿਸਪੋਜ਼ਲ ਅਕਾਊਂਟ ਵਿੱਚ ਉਸ ਦੀ ਮੁੱਲ ਕੀਮਤ ओरिजिनल कॉस्ट नाल ट्रांसफर करांगे। इसलिए मशीनरी अकाउंट विच असी लिखांगे 2009 January 1st बाय मशीनरी डिस्पोजल अकाउंट रुपीस 16,000। मशीनरी डिस्पोजल अकाउंट विच काउंटर एंट्री होवेगी 2009 January 1st टू मशीनरी अकाउंट रुपीस 16,000।
ਹੁਣ ਵੇਚੀ ਜਾਣ ਵਾਲੀ ਅਸੈਟ ਤੇ ਹੋਣ ਵਾਲੇ ਟੋਟਲ ਡੈਪਰੀਸੀਏਸ਼ਨ ਨੂੰ ਮਸ਼ੀਨਰੀ ਡਿਸਪੋਜ਼ਲ ਅਕਾਊਂਟ ਵਿੱਚ ਟ੍ਰਾਂਸਫਰ ਕੀਤਾ ਜਾਏਗਾ। ਇਸ ਲਈ ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਵਿੱਚ ਅਸੀਂ ਲਿਖਾਂਗੇ 2009 January 1st to machinery disposal account rupees 6,400, that is 10% of 16,000 for 4 years. ਜਦੋਂ ਮਸ਼ੀਨਰੀ ਨੂੰ ਵੇਚਿਆ ਜਾਂਦਾ ਹੈ ਤਾਂ ਮਸ਼ੀਨਰੀ ਡਿਸਪੋਜ਼ਲ ਅਕਾਊਂਟ ਵਿੱਚ ਅਸੀਂ 1 ਜਨਵਰੀ ਦੀ ਡੇਟ ਵਿੱਚ ਹੀ ਲਿਖਾਂਗੇ ਬਾਏ ਬੈਂਕ ਰੁਪੀਸ 8,400। ਮਸ਼ੀਨਰੀ ਡਿਸਪੋਜ਼ਲ ਅਕਾਊਂਟ ਵਿੱਚ ਬਚੀ ਹੋਈ ਰਕਮ ਹੋਰ ਕੁਝ ਨਹੀਂ ਬਲਕਿ ਅਸੈਟਸ ਦੀ ਸੇਲ ਤੇ ਹੋਇਆ ਲਾਸ ਹੈ ਜੋ ਕਿ 1,200 ਰੁਪੀਸ ਦੇ ਬਰਾਬਰ ਹੈ। ਇਸ ਤਰ੍ਹਾਂ ਮਸ਼ੀਨਰੀ ਡਿਸਪੋਜ਼ਲ ਅਕਾਊਂਟ ਨੂੰ ਕਲੋਜ਼ ਕੀਤਾ ਜਾਂਦਾ ਹੈ। ਮਸ਼ੀਨਰੀ ਅਕਾਊਂਟ ਨੂੰ ਕਲੋਜ਼ ਕਰਨ ਲਈ ਅਨਸੋਲਡ ਮਸ਼ੀਨਸ ਦਾ ਬੈਲੈਂਸ ਨੈਕਸਟ ਈਅਰ ਵਿੱਚ ਕੈਰੀਡ ਡਾਊਨ ਹੋ ਜਾਏਗਾ ਜੋ ਕਿ 44,000 ਰੁਪੀਸ ਦੇ ਬਰਾਬਰ ਹੈ। ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਨੂੰ ਕਲੋਜ਼ ਕਰਨ ਤੋਂ ਪਹਿਲਾਂ ਰਿਮੇਨਿੰਗ ਅਨਸੋਲਡ ਮਸ਼ੀਨਸ ਤੇ ਡੈਪਰੀਸੀਏਸ਼ਨ ਦੀ ਰਕਮ ਨੂੰ ਚਾਰਜ ਕਰਨਾ ਨਹੀਂ ਭੁੱਲਣਾ ਚਾਹੀਦਾ ਹੈ। ਅਤੇ ਅਸੀਂ ਲਿਖਾਂਗੇ ਬਾय ਡੈਪਰੀਸੀਏਸ਼ਨ ਅਕਾਊਂਟ 4,400 that is 60,000 minus 16,000 into 10%। ਹੁਣ ਅਸੀਂ ਇਸ ਅਕਾਊਂਟ ਨੂੰ 31 ਦਸੰਬਰ ਨੂੰ ਕਲੋਜ਼ ਕਰਨ ਲਈ ਲਿਖਾਂਗੇ December 31st to balance carried down rupees 34,000। ਸਾਰੇ ਅਕਾਊਂਟਸ ਦਾ ਟੋਟਲ ਕਰੋ ਅਤੇ ਟੋਟਲ ਅਮਾਉਂਟ ਦੇ ਹੇਠ ਡਬਲ ਲਾਈਨਸ ਪਾਓ। ਆਓ ਹੁਣ ਸੰਖੇਪ ਕਰੀਏ ਕਿ ਅਸੀਂ ਇਸ ਐਪੀਸੋਡ ਵਿੱਚ ਕੀ ਸਿੱਖਿਆ ਹੈ। ਡੈਪਰੀਸੀਏਸ਼ਨ ਨੂੰ ਅਕਾਊਂਟ ਬੁੱਕਸ ਵਿੱਚ ਨਿਮਨ ਦੋ ਮੈਥਡਸ ਨਾਲ ਰਿਕਾਰਡ ਕੀਤਾ ਜਾ ਸਕਦਾ ਹੈ। ਜਦੋਂ ਡੈਪਰੀਸੀਏਸ਼ਨ ਨੂੰ ਅਸੈਟ ਅਕਾਊਂਟ ਵਿੱਚ ਚਾਰਜ ਕੀਤਾ ਜਾਏ ਇਸ ਦਾ ਅਰਥ ਇਹ ਹੈ ਕਿ ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਨਾ ਮੇਨਟੇਨ ਕੀਤਾ ਗਿਆ ਹੋਵੇ ਜਾਂ ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਮੇਨਟੇਨ ਕੀਤਾ ਗਿਆ ਹੋਵੇ। ਜਦੋਂ ਡੈਪਰੀਸੀਏਸ਼ਨ ਨੂੰ ਅਸੈਟਸ ਅਕਾਊਂਟ ਤੇ ਚਾਰਜ ਕੀਤਾ ਜਾਏ ਤਾਂ ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਮੇਨਟੇਨ ਨਾ ਕੀਤਾ ਗਿਆ ਹੋਵੇ ਤਾਂ ਡੈਪਰੀਸੀਏਸ਼ਨ ਅਕਾਊਂਟ ਇਜ਼ ਡੈਬਿਟਡ ਐਂਡ ਅਸੈਟ ਅਕਾਊਂਟ ਇਜ਼ ਕ੍ਰੈਡਿਟਡ। ਜਦੋਂ ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਮੇਨਟੇਨ ਕੀਤਾ ਗਿਆ ਹੋਵੇ ਜਦੋਂ ਕਿਸੇ ਐਂਟਰਪ੍ਰਾਈਜ਼ ਦੁਆਰਾ ਇਹ ਡਿਸਾਈਡ ਕੀਤਾ ਜਾਂਦਾ ਹੈ ਕਿ ਫਿਕਸਡ ਅਸੈਟ ਨੂੰ ਉਸ ਦੀ ਓਰੀਜਨਲ ਕਾਸਟ ਤੇ ਹੀ ਰੱਖਿਆ ਜਾਏਗਾ ਤਾਂ ਅਸੈਟਸ ਅਕਾਊਂਟ ਵਿੱਚ ਐਨੂਅਲ ਡੈਪਰੀਸੀਏਸ਼ਨ ਨੂੰ ਕ੍ਰੈਡਿਟ ਨਹੀਂ ਕੀਤਾ ਜਾਂਦਾ ਹੈ। ਅਸੈਟਸ ਅਕਾਊਂਟ ਨੂੰ ਹਰ ਸਾਲ ਓਰੀਜਨਲ ਕਾਸਟ ਨਾਲ ਹੀ ਨੈਕਸਟ ਈਅਰ ਲਈ ਕੈਰੀਡ ਫਾਰਵਰਡ ਕੀਤਾ ਜਾਂਦਾ ਹੈ। ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਕ੍ਰੀਏਟ ਕਰਕੇ ਹਰ ਸਾਲ ਡੈਪਰੀਸੀਏਸ਼ਨ ਦਾ ਅਮਾਉਂਟ ਇਸ ਵਿੱਚ ਜੋੜ ਦਿੱਤਾ ਜਾਂਦਾ ਹੈ ਅਤੇ ਨੈਕਸਟ ਈਅਰ ਵਿੱਚ ਵੀ ਇਸ ਐਕਿਊਮੂਲੇਟਡ ਫਿਗਰ ਨੂੰ ਹੀ ਲਿੱਤਾ ਜਾਂਦਾ ਹੈ। ਪ੍ਰੋਵੀਜ਼ਨ ਫॉर ਡੈਪਰੀਸੀਏਸ਼ਨ ਅਕਾਊਂਟ ਨਾਲ ਕ੍ਰੈਡਿਟ ਬੈਲੈਂਸ ਹੁੰਦਾ ਹੈ ਜਿਸ ਨੂੰ ਅਸੈਟਸ ਦੀ ਓਰੀਜਨਲ ਕਾਸਟ ਵਿੱਚੋਂ ਡਿਡਕਟ ਕਰਕੇ ਬੈਲੈਂਸ ਸ਼ੀਟ ਵਿੱਚ ਓਰੀਜਨਲ ਕਾਸਟ ਤੇ ਸ਼ੋ ਕੀਤਾ ਜਾਂਦਾ ਹੈ। ਜਦੋਂ ਕਿਸੇ ਅਸੈਟਸ ਨੂੰ ਵੇਚਿਆ ਜਾਂਦਾ ਹੈ ਤਾਂ ਇੱਕ ਅਲੱਗ ਅਕਾਊਂਟ ਅਸੈਟ ਡਿਸਪੋਜ਼ਲ ਅਕਾਊਂਟ ਬਣਾਇਆ ਜਾ ਸਕਦਾ ਹੈ ਜਿਸ ਦੇ ਵਿੱਚ ਸੋਲਡ ਅਸੈਟਸ ਦਾ ਬੰਦੋਬਸਤ ਹੋਵੇ। ਵੇਚੀ ਜਾ ਰਹੀ ਅਸੈਟਸ ਦੀ ਵੈਲਿਊ ਇਸ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਇਸ ਐਪੀਸੋਡ ਵਿੱਚ ਅਸੀਂ ਮੁੱਲ ਘਾਟੇ ਯਾਨੀ ਡੈਪਰੀਸੀਏਸ਼ਨ ਨੂੰ ਰਿਕਾਰਡ ਕਰਨ ਦੇ ਮੈਥਡ, ਅਸੈਟ ਅਕਾਊਂਟ ਵਿੱਚ ਚਾਰਜ ਕਰਨਾ, ਡੈਪਰੀਸੀਏਸ਼ਨ ਦਾ ਪ੍ਰੋਵੀਜ਼ਨ ਕਰਨਾ ਜਾਂ ਐਕਿਊਮੂਲੇਟਡ ਡੈਪਰੀਸੀਏਸ਼ਨ ਅਕਾਊਂਟ ਅਤੇ ਅਸੈਟ ਦੇ ਡਿਸਪੋਜ਼ਲ ਦੀ ਟ੍ਰੀਟਮੈਂਟ ਕਰਨਾ ਸਿੱਖਿਆ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਐਪੀਸੋਡ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।